कहते ने जिंदगी का सफ़र बहुत लंबा होता, पर जो जिंदगी दे सफ़र दे विच बंबारियां आ जन तो सफ़र थोड़ा होता नज़र आ रहा। अमृतसर की एक माता की कहानी ढे साझी कर रहा, जिन्हें बहुत कुछ दुनिया के राजी खुशी अपने परिवार न खुशहाल जिंदगी कट रहे सन, पर दुखों का पहाड़ ऐसा टुटिया, बच्चे की जिंदगी तो हाथ धोने पे। तो हूँ माता अपनी एक पोती दे नाल चाह की रेहड़ी लगा रही है। आखिर ऐसा रब का भाणा क्यों हो गया कि माता वधिया नौकरी एजीपीसी कर्मचारी सन, रिटायरमेंट तो बाद बड़ी जिंदगी अपनी खुशी ना कढ़ना चाहते सी, बड़े सुपने सोचे सी। वो कहिंदे ने कि चाह दे बाले वांगू जिंदगी आ, जो तक चाह दा बाला साडी जिंदगी दे विच है वो जिंदगी सौखी निकलती आ, पर जो बाला घट जाता तो जिंदगी भी घट जाती आ। वो यही कहानी है माता दी कि जिहड़े अमृतसर दे विच रेहड़ी चला रहे ने, अपनी पोतरी नूं पा रहे ने, पर दुख उही कि जे मेरा बच्चा जींदा हुंदा तो मेरे ना मदद मेरी करता, मैं आराम की जिंदगी कढ़ना सी तो मेरी सेवा करता। गलबात भी करा इस माता दे नाल, पर उस तो पहला रेहड़ी दी तुहाडे नाल तस्वीर सांझियां कर रहे हैं कि रिटायरमेंट होने तो बाद भी जो सुपने सोचे सी वो सुपने सच नहीं होए। जो सुपनिया दे विच ये सोचा सी कि बच्चा मेरा मेरी सेवा करूँगा, मैं आराम की जिंदगी दे नाल अपने परिवार नाल रहूँगी, पर आखिर दे विच रब नूं कुछ होर ही मंजूर सी। गलबात करते हैं माता जी, की नाम आ ते कित्थों दे रहना? मेरा जसवीर कौर है, अमृतसर दी रहण वाली हाँ। माता जी की जिंदगी जे ऐसा हो गया, बहुत खुशी ना जिंदगी ढड़ी निकल रही सी, पर की मजबूरी होगी रेहड़ी लगाने? मजबूरी होगी बेटे मरन करके, एक नूँह चल गई है, दो साल हो गए भी बेटे करके ज्यादा हालात खराब हो गए मेरे भी, उदे करके भी कुछ नजर आया नहीं मैनू हैगा, बस परेशानी मैनू ये ज्यादा हो गई है भी बेटे नूं कदे मैं उस दिखावां कदे उस दिखावां भी मैं बचा ला इहनूं, पर नहीं कोई बाह नहीं चली मेरी, चुप करके बह गई। फिर मैं इत्थे गुरु रामदास हॉस्पिटल कराया, इत्थे डाक्टर ने मैनूं दस्सता भी ज्यादा काम खराब हो गया, अंदरों जिगर खराब हो गया, फट गया भी, पेशाब राहे खून आया, किडनियाँ खराब हो गई, तो मेरी बाह नहीं चली कोई भी, इन्ना ही मैं बचाने की बड़ी कोशिश की भी बच जाए भी, चल मैं भी घर भी बह जाए बच्ची सामभ सकता हो भी, चल कोई नहीं जिनी मेरे को मेहनत बनूगी भी मैं कमाऊँगी, पर नहीं। कहते बड़ी खुशी ना जिंदगी कढ़ रहे सी, बड़े सुपने सी, एच जी पी सी से तुम नौकरी करते, रिटायरमेंट तो बाद बच्चे का सोचा सी, उसनू गड्डी लैके भी दी सी? हाँ जी बैटरी लैके दी, बैटरी लैके दी ही, चलाई है महीना चलाई है, उदू बाद बुखार चढ़न लग गया, बस बुखार दो महीने उन्हें रोटी नहीं खाधी, सिर्फ एक कच्ची लस्सी दुध की बना के नींबू पानी, दो महीने आ चीज़ पीते रहे, दो महीने मैं अमन रोटी खा नहीं मम्मी दिल नहीं करता, रोटी खा नहीं मम्मी दिल नहीं करता, मैं खाना की है जो रोटी नहीं खानी तो तुरना किमें आप, कहीं नहीं दिल नहीं करता, कहीं मेरा बड़ी दवाई दवाई बहुत ज़्यादा दवाई भी कोई कमी छड़ी नहीं, मैं डॉक्टर की कोई भी बच्चे की मैं भी ना, मैं फुला मंगू रखे ही चाहे जिमें मर्जी ही, मैं इन्नी आँच नहीं उन्होंने आने दिती हैगी भी ना कोई कह ना दे मेरे बच्चे भी इदा करके भी आ गल है, बड़ी मैं वो की हूँ मैं चार चपेरे वेखती रहनी भी मेरा बच्चा मैनू मिल जाए, पर नहीं हूँ नहीं लभना मेरा बच्चा, हूँ मैं देखती रहनी भी किधरों मैं नज़र आवे, पर नहीं। लोगों के बच्चे वाले वेख के होंगे कि काश वो भी होंगे तो मैं रेहड़ी ना लगाती, ना नहीं लगाने ही फिर मैं नहीं लगाने ही फिर मैं ऐ भी चल अपना घर का खर्चा लिया ही जाता भी मैनू कोई वो नहीं है, मकान के सुपने दिते ही मैं मैं तेन मकान बना के दूंगी, पर उत्थे तक बाहर नहीं चली कोई भी मेरी, जिन्हें पैसे रिटायरमेंट के मिले सारे बच्चे लग गए? हाँ बच्चे तो लाए मैं भी, बच्चे बचाने की बड़ी कोशिश की, पैसे तो फिर भी कमाए जाने, पैसे तो फिर भी आ जाने पर बच्चा नहीं आना, वो बच्ची जिदे भी संस्कार किया बच्ची पता की आँदी है कहती मेरे ना कोई अगे ना मेरे पिछे भी मैं कितने जाऊँगी, कहती हूँ महसूस हो गई हूँ मेरा 5 मिनट का मेरा बसा नहीं खाती है,
ਉਹ ਕਹਿੰਦੀ ਨਹੀਂ ਮੰਮੀ ਤੇ ਤੋਂ ਬਗੈਰ ਮੇਰਾ ਹੋਰ ਕੋਈ ਨਹੀਂ ਹੈਗਾ, ਕਹਿੰਦੇ ਸਹਾਰਾ ਤੁਸੀਂ ਹੋ, ਕਹਿੰਦੇ ਮੇਰੇ। ਹੁਣ ਜੇ ਮੈਂ ਹੁਣ ਸਕੂਲੋਂ ਜਾ ਕੇ ਲੈ ਕੇ ਆਉਣੀ, ਉਹਨਾਂ ਨੂੰ ਐਂ ਹੋ ਜੂਗੀ ਵੀ ਹਾਂ ਮੇਰੀ ਮੰਮੀ ਆ ਗਈ ਹੈ ਮੈਨੂੰ ਲੈਣ ਵਾਸਤੇ। ਤੁਹਾਨੂੰ ਯਾਦ ਕਰਦੀ ਹੈ? ਕਰਦੀ ਆ ਪਰ ਮਨ 'ਚ ਲਿਆਉਂਦੀ ਹੈ। ਮੈਂ ਵੀ 1.5 ਮਹੀਨਾ ਬਿਮਾਰ ਰਹੀ ਉਹਦੇ ਕੰਮ ਕਰਕੇ, ਫਿਰ ਇਹ ਵੀ ਬਿਮਾਰ ਹੋ ਗਈ ਬਹੁਤ ਜ਼ਿਆਦਾ ਵੀ ਉਸ ਕਰਕੇ ਨਾ ਵੀ ਦਿਮਾਗ 'ਤੇ 24 ਘੰਟੇ ਬੋਝ ਰਹਿੰਦਾ ਹੁਣ ਮੇਰੇ ਵੀ ਆ ਬੱਚੀ ਡਾਲ ਪਰ ਹੈ, ਬੱਚੀ ਨੂੰ ਮੈਂ ਕਿਵੇਂ ਪਾਲੂੰਗੀ ਹੁਣ, ਮੈਂ ਕਿਹੜੀ ਚੀਜ਼ ਦੀ ਲੋੜ ਨਹੀਂ ਉਹ ਬੱਚੀ ਨੂੰ, ਸਾਰੀ ਚੀਜ਼ਾਂ ਦੀ ਲੋੜ ਆ। ਪਰ ਇੱਕ ਕਹਿ ਸਕਦੇ ਕਿ ਕੁੜੀਆਂ ਵੱਸ ਬਹੁਤ ਮੁਸ਼ਕਲ ਹੁੰਦਾ, ਬਹੁਤ ਜ਼ਿਆਦਾ ਇਸ ਟਾਈਮ ਬਹੁਤ ਜ਼ਿਆਦਾ ਹੈ। ਜੋ ਹਾਲਾਤ ਨੇ ਪੰਜਾਬ ਦੇ, ਪੰਜਾਬ ਦੇ ਹਾਲਾਤ ਬਹੁਤ ਗੰਦੇ ਹੈ, ਚੰਗੇ ਨਹੀਂ, ਕਿਸੇ ਨੂੰ ਵੇਖ ਕੇ ਜਰਦਾ ਨਹੀਂ ਲੋਕੀ ਕੋਈ ਵੀ। ਪਰ ਇਹ ਕਹਿੰਦੇ ਕਿ ਜਦੋਂ ਬਿਮਾਰੀ ਲੱਗੀ ਬੱਚੇ ਨੂੰ, ਉਸ ਤੋਂ ਬਾਅਦ ਕਿਸੇ ਰਿਸ਼ਤੇਦਾਰ ਨੇ ਫੋਨ ਤੱਕ ਨਹੀਂ ਪੁੱਛਿਆ ਕੀਤਾ? ਬਿਲਕੁਲ ਨਹੀਂ, ਬਿਲਕੁਲ ਨਹੀਂ। ਰਿਸ਼ਤੇਦਾਰ ਵੀ ਇੰਨੇ ਦੇ ਆ ਜਿੰਨ ਤੱਕ ਪੈਸਾ ਹੈ, ਨਹੀਂ ਕੋਈ ਰਿਸ਼ਤੇਦਾਰ ਨਹੀਂ ਕਿਸੇ ਦਾ, ਸਾਰੇ ਵੱਟਦੇ ਸੀ ਘਰ ਦੇ ਚੱਲਦੇ, ਸਾਰੇ ਪੁੱਛਦੇ। ਹੁਣ ਨਹੀਂ ਕੋਈ ਵੀ ਪੁੱਛਦਾ, ਹੁਣ ਉਹਨਾਂ ਨੂੰ ਪਤਾ ਵੀ ਹੁਣ ਇਹਦੇ ਕੋਲ ਹੈ ਨਹੀਂ ਕੱਖ ਨਹੀਂ ਹੈਗਾ, ਹੁਣ ਕੋਈ ਨਹੀਂ ਪੁੱਛਦਾ, ਹੁਣ ਵਾਹਿਗੁਰੂ 'ਤੇ ਭਰੋਸਾ ਰੱਖਿਆ ਹੋਇਆ। ਕਿੰਨੀ ਇੱਥੇ ਰੇੜੀ ਦੇ ਉੱਤੇ ਕਿੰਨੇ ਪੈਸੇ ਬਣ ਜਾਂਦੇ? ਅਜੇ ਨਹੀਂ ਕੁਛ ਵੀ ਬਣ ਸਕਦਾ, ਅਜੇ ਤਾਂ ਇੱਕ ਨਾ ਬਿਲਕੁਲ ਨਹੀਂ, ਬਿਲਕੁਲ ਨਹੀਂ। ਅਜੇ ਅੱਜ ਸਾਰੇ ਮੈਂ 30 ਰੁਪਏ ਵੱਟੇ ਆ ਵੀ, ਅੱਜ ਮੈਂ 30 ਰੁਪਏ ਵੱਟੇ ਆ। ਇੱਕ ਚੀਜ਼ ਹੋ ਰਹੀ ਆ, ਚਲੋ ਕਹਿੰਦੇ ਮਿਹਨਤ ਦੇ ਵਿੱਚ ਕੋਈ ਡਰ ਨਹੀਂ ਆ, ਮੈਂ ਮਿਹਨਤ ਕਰਦੇ ਪਏ ਹੋ, ਪਰ ਕਦੀ ਇਹ ਜ਼ਿੰਦਗੀ 'ਚ ਇੱਜ਼ਤ ਹੈ? ਇੱਜ਼ਤ ਹੈ, ਮੈਂ ਇੱਜ਼ਤ ਕਰਕੇ ਮੈਂ ਵੀ ਇਹ ਰੇੜੀ ਲਾਈ ਹੈ ਵੀ ਨਾ ਕਿਸੇ ਤੋਂ, ਅੱਜ ਤੱਕ ਮੈਂ ਵੀ ਇੰਨੀ ਉਮਰ ਹੋ ਗਈ ਮੇਰੀ ਵੀ ਮੈਂ ਗੱਲ ਨਹੀਂ ਸੁਣੀ ਕਿਸੇ ਤੋਂ, ਆਰਾਮ ਹੀ ਨਹੀਂ। ਮੈਂ ਮੇਰੇ ਸਹੁਰੇ ਦੀ ਪੱਗ ਨੂੰ ਲਾਜ ਨਹੀਂ ਲੱਗਣ ਦਿੱਤਾ ਹੈਗਾ, ਨਹੀਂ ਲੋਕ ਤੁਹਾਨੂੰ ਪਤਾ ਤੁਰੇ ਫਿਰਦੇ ਨੇ, ਸੁਮਨੀ ਕਮੇਟੀ 'ਚ ਵਿੱਚ ਵੀ ਤੁਰੇ ਫਿਰਦੇ ਨੇ, ਇਹ ਨਹੀਂ ਮੈਂ ਕਹਿੰਦੀ ਵੀ ਨਹੀਂ, ਮੈਂ ਡਿਊਟੀ ਕੀਤੀ ਹੈ ਉਹਨਾਂ 'ਚ, ਮੈਂ ਸਭ ਰੰਗ ਦੇਖੇ ਹੋਏ ਨੇ ਸਾਰੀ ਦੁਨੀਆ ਦੇ, ਇਹਨਾਂ ਦੀ ਇੱਜ਼ਤ ਪਿਆਰੀ ਹੈ, ਇੱਜ਼ਤ ਪਿਆਰੀ ਹੈ। ਹੁਣ ਜਦੋਂ ਤੁਸੀਂ ਇਕੱਲੇ ਬੈਠੇ ਹੁੰਦੇ ਹੋ, ਮੈਂ ਜਦੋਂ ਉੱਥੋਂ ਚੱਲ ਕੇ ਆਇਆ, ਤੁਹਾਡੀਆਂ ਅੱਖਾਂ ਨਮਨ ਹੋ ਰਹੀਆਂ ਸੀ, ਉਸ ਬੱਚੇ ਨੂੰ ਯਾਦ, ਆ ਬੱਚੇ ਦੀ ਯਾਦ ਆਉਂਦੀ ਆ ਕਿਉਂਕਿ ਲੋਕ ਇੱਥੋਂ ਲੰਘਦੇ ਆ? ਆਉਂਦੀ ਹੈ, ਆਉਂਦੀ ਬੇਟੇ ਆਉਂਦੀ ਹੈ, ਸਵੇਰੇ ਵੀ ਆਉਂਦੀ ਹੈ, ਸ਼ਾਮੀ ਜਦੋਂ ਸੋਨੀ ਆ ਉਦੋਂ ਵੀ ਯਾਦ ਆਉਂਦੀ ਆ। ਪਰ ਮਨ ਨੂੰ ਹੌਸਲਾ, ਬਸ ਦਿਲ ਸਮਝਾਇਆ ਹੋਇਆ, ਰਾਤ ਨੂੰ ਜੇ ਮਾੜਾ ਜਿਹਾ ਅਸੀਂ ਵੀ ਹਨੇਰਾ ਵੀ ਹੋ ਜਾਂਦਾ, 10 ਵੀ ਵੱਜ ਜਾਂਦੇ, ਅਸੀਂ ਕਹਿਣਾ ਵੀ 10 ਨਹੀਂ ਵਜਾਉਣੇ, ਪਹਿਲਾਂ ਆ ਜਾ ਘਰ ਵੀ, ਪਹਿਲੇ ਆ ਜਾ। ਮੈਨੂੰ ਮਰਨ ਤੋਂ ਪਹਿਲਾਂ 10 ਦਿਨ ਮੇਰੇ ਕੋਲੋਂ ਮੰਗੇ, 10 ਦਿਨ ਪੂਰੇ, ਕਹਿੰਦੇ ਮੰਮੀ ਮੈਂ 10ਵੇਂ ਦਿਨ ਤੇਰੇ ਕੋਲ ਚੱਲ ਜਾਣਾ। ਆਪਦੇ ਮੂੰਹੋਂ ਕਹਿ ਦਿੱਤਾ ਜੀ, ਉਹਨੇ ਕਹਿੰਦੇ ਤੇਰੇ ਕੋਲੋਂ 10 ਦਿਨ ਮੰਗਦਾ ਮੈਂ ਤੇਰੇ ਕੋਲੋਂ, ਕਹਿੰਦੇ ਚੱਲ ਜਾਣਾ ਮੈਂ। ਮਹਾਂ ਇਹ ਗੱਲ ਨਹੀਂ ਕਹਿਣੀ, ਮੈਂ ਕੁੜੀ ਨੂੰ ਫੋਨ ਕੀਤਾ, ਮਹਾਂ ਇੱਦਾਂ ਕਰਕੇ ਆਹ ਗੱਲ ਹੈ, ਮਹਾਂ ਆਹ ਗੱਲ ਕਹਿੰਦੇ, ਕਹਿੰਦੇ ਹੈ ਇਹਨੂੰ ਕੀ ਹੋਇਆ, ਮਹਾਂ ਆ ਕੇ ਪੁੱਛ ਲੈ। ਕਹਿੰਦੇ ਅਮਨ ਕੀ ਗੱਲ ਹੈ, ਕਹਿੰਦੇ ਮੇਰੇ ਸਿਰਹਾਣੇ ਬੈਠੇ ਅੱਜ 5 ਦਿਨ ਹੋ ਗਏ ਇਹਨਾਂ ਨੂੰ ਆਇਆ ਨੂੰ, ਕਹਿੰਦੇ ਵੀ ਤੇਰਾ ਸਮਾਂ ਆ ਗਿਆ ਵੀ ਆਪਾਂ ਜਾਣਾ ਜ਼ਰੂਰੀ ਆ ਵੀ ਸਮਾਂ ਆ ਗਿਆ। ਕੁਛ ਕਹਿ ਨਹੀਂ ਸਕੀ ਹੈਗੀ ਬੇਟੇ ਮੈਂ, ਹੁਣ ਐਂ ਝਾਤੀ ਮਾਰਦੀ ਰਹਿੰਦੀ ਵੀ ਸਾਨੂੰ ਕਿਤੇ ਨਜ਼ਰ ਆ ਦੇ ਮਾੜਾ ਮੋਟਾ। ਹੁਣ ਮੈਂ ਕੱਪੜੇ ਦਿੱਤੇ ਮੁੰਡੇ ਨੂੰ, ਕਿਸੇ ਨੂੰ ਦਿੱਤੇ, ਭੈਣ ਦੇ ਮੁੰਡੇ ਨੂੰ ਦਿੱਤਾ, ਇੱਥੇ ਕੋਈ ਰਿਕਸ਼ਾ ਚਲਾਉਂਦਾ ਜੀ ਉਹਨੂੰ ਦਿੱਤੇ, ਪਰ ਉਹ ਨਿੱਕੀ ਕੱਪੜੇ ਨਹੀਂ ਮੈਨੂੰ ਚੁੱਕਣ ਦਿੰਦੀ, ਕਹਿੰਦੀ ਨਹੀਂ ਦੇਣੇ ਕਿਸੇ ਨੂੰ। ਮੇਰੇ ਮਾਮੂ ਹੀ ਕਹਿੰਦੀ ਆ ਉਹ, ਪਾਪਾ ਨਹੀਂ ਕਹਿੰਦੀ, ਮਾਮੂ ਕਹਿੰਦੀ ਹੈ, ਆਪਦੀ ਮੰਮੀ ਨੂੰ ਦੋਸਤ ਕਹਿੰਦੀ ਹੈ, ਕਹਿੰਦੀ ਉਹ ਮੇਰਾ ਦੋਸਤ ਹੀ, ਮੈਨੂੰ ਰੋਟੀ ਪਾਣੀ ਖਵਾਉਂਦੇ ਸੀ ਅਤੇ ਮੈਨੂੰ ਸਾਂਭਦੀ, ਮੇਰਾ ਕੱਪੜਾ ਲੀੜਾ ਧੋਂਦੀ, ਮੈਨੂੰ ਤਿਆਰ ਕਰਦੀ ਸੀ ਮੇਰੀ ਮੰਮੀ। ਉਹ ਚੱਲ ਗਈ, ਉਹ ਕੀ ਪਤਾ ਕਿਸੇ ਦੇ ਬਿਠਾ ਬਠੂ ਦਿੱਤੀ ਹੋਣੀ ਉਹਨਾਂ ਨੂੰ, ਆਪਣੇ ਤਾਂ ਮੱਥੇ ਲੱਗੀ ਨਹੀਂ ਅਜੇ ਤੱਕ। ਪਰ ਖਰਚਾ ਮੇਰਾ ਬਹੁਤ ਕਰ ਗਈ, ਬਹੁਤ ਜ਼ਿਆਦਾ ਕਰ ਗਈ, 6 ਲੱਖ ਰੁਪਈਆ ਮੈਨੂੰ ਥੱਲੇ ਲਾ ਗਈ ਉਹ ਵੀ। ਸਬਰ ਮੈਂ ਇੱਕੋ ਹੀ ਘੁੱਟ ਸਬਰ ਦੀ ਭਰ ਕੇ ਰੱਖੀ, ਮੈਂ ਕਿਹਾ ਮਨਾ ਜੇ ਮੈਂ ਇੱਦਾਂ ਕਰਦੀ ਰਹਿੰਦੀ ਤਾਂ ਇਹਨਾਂ ਨੂੰ ਕੌਣ ਸਾਂਭੂਗਾ। ਹਾਂ ਬਸ ਕੁੜੀ, ਮੈਂ ਹੁਣ ਕੁੜੀ ਵੱਲ ਧਿਆਨ ਹੈ ਮੇਰਾ, ਹੋਰ ਕਿਧਰੇ ਧਿਆਨ ਨਹੀਂ, ਸਿਰਫ ਉਹ ਬੱਚੀ ਵੱਲ ਧਿਆਨ ਹੈ ਮੇਰਾ ਹੁਣ। ਬਿਲਕੁਲ ਜੀ, ਇਸ ਮਾਤਾ ਦੀ ਕਹਾਣੀ ਵੀ ਬਹੁਤ ਰੰਗੀਨ ਹੈ, ਰੰਗੀਨ ਇਸ ਕਰਕੇ ਕਹਿ ਸਕਦੇ ਹਾਂ ਕਿ ਰਾਜੀ ਖੁਸ਼ੀ ਪਰਿਵਾਰ ਚੱਲ ਰਿਹਾ ਸੀ, ਪਰ ਅਚਾਨਕ ਬਿਮਾਰੀ ਦੇ ਨਾਲ ਸਾਰਾ ਘਰ ਉੱਜੜਦਾ ਨਜ਼ਰ ਆਇਆ, ਅਤੇ ਮਾਤਾ ਇੱਕ ਰੇੜੀ ਹੁਣ ਚਲਾ ਰਹੀ ਆ, ਅਤੇ ਮਾਤਾ ਦੇ ਵੱਲੋਂ ਇਹ ਵੀ ਗੱਲ ਦੱਸੀ ਗਈ ਕਿ ਜਦੋਂ ਸਾਡੇ ਘਰ ਦੇ ਅੰਦਰ ਬਿਮਾਰੀ ਐਂਟਰ ਹੋ ਗਈ, ਕਿਸੇ ਰਿਸ਼ਤੇਦਾਰ ਨੇ ਹਾਲ ਤੱਕ ਕਿਸੇ ਨੇ ਫੋਨ ਕਰਕੇ ਹਾਲ ਤੱਕ ਨਹੀਂ ਪੁੱਛਿਆ। ਪੰਜਾਬ ਦੇ ਵਿੱਚ ਇੱਦਾਂ ਦੀਆਂ ਕਈ ਕਹਾਣੀਆਂ
ਟਰਨਾ ਸਾਂਝੀਆਂ ਕਰਦੇ ਹਾਂ ਕਿ ਲੋਕਾਂ ਦੀ ਜਿਨ੍ਹਾਂ ਲੋਕਾਂ ਦੀ ਮਦਦ ਹੋਣੀ ਚਾਹੀਦੀ ਆ ਉਹਨਾਂ ਲੋਕਾਂ ਤੱਕ ਮਦਦ ਪਹੁੰਚੇ, ਕਿਉਂਕਿ ਇਸ ਮਾਤਾ ਨੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਸੁਪਨੇ ਸੋਚੇ ਸੀ ਕਿ ਮੇਰਾ ਬੱਚਾ ਕਮਾਈ ਕਰੇਗਾ ਅਤੇ ਮੈਂ ਆਰਾਮ ਦੇ ਨਾਲ ਜ਼ਿੰਦਗੀ ਦੇ ਵਿੱਚ ਬੈਠੂੰਗੀ, ਆਹ ਉਮਰ ਆ ਆਰਾਮ ਕਰਨ ਦੀ, ਪਰ ਮਾਤਾ ਮਿਹਨਤ ਕਰਦੇ ਨਜ਼ਰ ਆ ਰਹੇ ਨੇ। ਕੈਮਰਾਮੈਨ ਮਨੋਜ ਦੇ ਨਾਲ ਮਨਜਿੰਦਰ ਸਿੰਘ, ਲਿਵਿੰਗ ਇੰਡੀਆ ਨਿਊਜ਼, ਅੰਮ੍ਰਿਤਸਰ।